ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਅਤੇ ਮੇਰੇ ਯੂਟਿਊਬ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਆ। ਔਲਰੇਡੀ ਦੋ ਵੀਡੀਓ ਡੈੱਲ ਦੀਆਂ ਜਿਹੜੀਆਂ ਸੀਗੀਆਂ ਆਪਣੀਆਂ, ਪੋਸਟੀਰੀਅਰ ਡੈੱਲ ਅਤੇ ਲੇਟਰਲ ਡੈੱਲ 'ਤੇ, ਉਹ ਕੰਪਲੀਟ ਟੋਪ 3 ਐਕਸਰਸਾਈਜ਼ ਜਿਹੜੀਆਂ ਸੀਗੀਆਂ ਉਹ ਅਪਲੋਡ ਆ, ਤੁਸੀਂ ਦੇਖ ਸਕਦੇ ਆ। ਲਿੰਕ ਜਿਹੜੇ ਆ ਡਿਸਕ੍ਰਿਪਸ਼ਨ ਦੇ ਵਿੱਚ ਮਿਲ ਜਾਣੇ ਆ ਹਰੇਕ ਵੀਡੀਓ ਦੇ। ਅੱਜ ਵੀਡੀਓ ਬਣਾ ਰਹੇ ਹਾਂ ਜਿਹੜੀ ਡੈੱਲ ਦਾ ਫਸਟ ਯਾਨੀ ਕਿ ਇੰਟੀਰੀਅਰ ਪਾਰਟ ਜਿਹਨੂੰ ਬੋਲਦੇ ਹਾਂ, ਤਿੰਨ ਦੇ ਤਿੰਨ ਪਾਰਟਾਂ ਦੇ ਵਿੱਚ ਇਹਨੂੰ ਡਿਵਾਈਡ ਹੁੰਦਾ ਆ ਵੈਸੇ। ਅਤੇ ਇਹਨਾਂ ਦੇ ਵਿੱਚੋਂ ਆਪਾਂ ਅੱਜ ਫਰੰਟ ਡੈੱਲ 'ਤੇ ਕਰ ਰਹੇ ਹਾਂ ਵੀਡੀਓ। ਅਤੇ ਅੱਜ ਦੀਆਂ ਜਿਹੜੀਆਂ ਟੋਪ 3 ਐਕਸਰਸਾਈਜ਼ਾਂ ਜਿਹੜੀਆਂ ਮੈਂ ਆਪਣੇ ਵਰਕਆਊਟ ਦੇ ਵਿੱਚ ਲਗਾਉਂਦਾ ਹਾਂ ਤੁਹਾਡੇ ਨਾਲ, ਉਹ ਸ਼ੇਅਰ ਕਰਨ ਜਾ ਰਿਹਾ ਵਾਂ। ਅਤੇ ਐਕਸਰਸਾਈਜ਼ ਲਗਾਉਣ ਤੋਂ ਪਹਿਲਾਂ ਤੁਸੀਂ ਵਾਰਮ ਅਪ ਜ਼ਰੂਰ ਕਰਨਾ, ਕਿਉਂਕਿ ਜੇ ਲੇਟਰਲ ਦੀ ਵੀ ਇਹਦੀ ਵੀ ਇਹਦੇ ਵਿੱਚ ਵੀ ਵਾਰਮ ਅਪ ਮੈਂ ਨਹੀਂ ਦਿਖਾਇਆ ਹੈਗਾ, ਫਸਟ ਵੀਡੀਓ ਦੇ ਵਿੱਚ ਵਾਰਮ ਅਪ ਆ। ਵਾਰਮ ਅਪ ਕਰਨਾ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਆ, ਕਿਉਂਕਿ ਤੁਹਾਡੀ ਇੰਜਰੀ ਨਾ ਹੋ ਸਕੇ ਉਹਦੇ ਲਈ ਹੁੰਦਾ ਆ। ਬਾਡੀ ਦੇ ਵਿੱਚ ਪੂਰੀ ਐਕਟੀਵਿਟੀ ਆ ਸਕੇ, ਐਂਡਰਾ ਡਾਡਾ ਸਕੈਪੁਲਾ ਆ ਉਹ ਪ੍ਰੋਪਰ ਐਕਟੀਵੇਟ ਹੋਵੇ, ਉਸ ਤੋਂ ਬਾਅਦ ਤੁਸੀਂ ਵੇਟ ਲਿਫਟ ਕਰਨਾ ਸਟਾਰਟ ਕਰਿਓ। ਅਤੇ ਵੇਟ ਜਿਹੜਾ ਹੈਗਾ ਆ ਆਪਣੀ ਸਟਰੈਂਥ ਦੇ ਅਕੋਰਡਿੰਗ ਰੱਖਣਾ ਆ, ਸੈੱਟ 10 ਆ, ਰੈਪੀਟੇਸ਼ਨ 8 to 10। ਠੀਕ ਹੈਗਾ, ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਪਹਿਲੀ ਐਕਸਰਸਾਈਜ਼। ਪਹਿਲੀ ਐਕਸਰਸਾਈਜ਼ ਸਟਾਰਟ ਕਰ ਰਿਹਾ ਮੈਂ ਬਾਰਬਲ ਸ਼ੋਲਡਰ ਪ੍ਰੈਸ, ਸਟੈਂਡਿੰਗ ਲਗਾ ਰਿਹਾ ਮੈਂ। ਸਿਟਿੰਗ 'ਚ ਲਗਾਉਣਾ ਚਾਹੋ ਸਿਟਿੰਗ ਲਗਾ ਸਕਦੇ ਹਾਂ, ਪਰ ਆਪਾਂ ਲਗਾ ਰਹੇ ਹਾਂ ਬਿਲਕੁਲ ਖੜ੍ਹੇ ਹੋ ਜਾਣਾ ਮੈਂ। ਅਤੇ ਬਾਰਬਲ ਦੇ ਜਿਹੜੀ ਪਹਿਲੀ ਵੀਡੀਓ ਦੇ ਵਿੱਚ ਮੈਂ ਦੱਸਿਆ ਹੋਇਆ ਕਿ ਐਂਗਲ ਕੀ ਹੋਣਾ ਚਾਹੀਦਾ ਹੈ ਅਤੇ ਕਿੰਨੇ ਇੰਚ ਦੇ ਤੁਹਾਡੇ ਹੱਥ ਹੋਣੇ ਚਾਹੀਦੇ ਆ। ਠੀਕ ਹੈ ਜੀ, ਸਟਾਰਟ ਕਰਦੇ ਹਾਂ ਅੱਜ ਦੀ ਫਸਟ ਐਕਸਰਸਾਈਜ਼। ਇਹ ਸੀਗੀਆਂ ਅੱਜ ਦੀਆਂ ਟੋਪ 3 ਐਕਸਰਸਾਈਜ਼ ਇੰਟੀਰੀਅਰ ਡੈੱਲ ਦੀਆਂ, ਜਿਹੜਾ ਤੁਹਾਡਾ ਸ਼ੋਲਡਰ ਦਾ ਫਰੰਟ ਵਾਲਾ ਹਿੱਸਾ ਆ ਉਹਦੀਆਂ ਟੋਪ 3 ਐਕਸਰਸਾਈਜ਼ ਸੀਗੀਆਂ ਜਿਹੜੀਆਂ ਤੁਸੀਂ ਦੇਖੀਆਂ ਵਾ। ਪਹਿਲੀ ਲਗਾਈ ਸੀਗੀ ਸ਼ੋਲਡਰ ਬਾਰਬਲ ਪ੍ਰੈਸ, ਸਟੈਂਡਿੰਗ ਦੇ ਵਿੱਚ 8 to 10 ਰੈਪੀਟੇਸ਼ਨ ਲਗਾਏ ਆ। ਹਰੇਕ ਸੈੱਟ ਤੋਂ ਬਾਅਦ ਤੁਸੀਂ ਆਪਣਾ ਵੇਟ ਜਿਹੜਾ ਆਪਣੀ ਸਟਰੈਂਥ ਦੇ ਅਕੋਰਡਿੰਗ ਵਧਾ ਸਕਦੇ ਆ। 10 ਸੈੱਟ ਲਗਾਉਣੇ ਆ, ਲਾਸਟ ਵਾਲਾ ਸੈੱਟ ਤੁਸੀਂ ਇਹ ਵੀ ਹੋ ਸਕਦਾ ਕਿ ਤੁਹਾਡੇ ਜਿਹੜਾ ਪਾਰਟਨਰ ਹੈਗਾ ਆ ਤੁਹਾਡੇ ਨਾਲ, ਤੁਹਾਡਾ ਟ੍ਰੇਨਰ ਹੈਗਾ, ਹੈਲਪਰ ਹੈਗਾ ਆ, ਉਹ ਤੁਹਾਨੂੰ ਹੈਲਪ ਦੇ ਕੇ ਵੀ ਟ੍ਰੇਨ ਕਰ ਸਕਦੇ ਆ। ਸੈਕਿੰਡ ਐਕਸਰਸਾਈਜ਼ ਲਗਾਈ ਹੈਗੀ ਆਪਾਂ ਜਿਹੜੀ ਬਿਲਕੁਲ ਆਪਣੇ ਡੰਬਲ ਨੂੰ ਇਸ ਪੋਜੀਸ਼ਨ ਦੇ ਵਿੱਚ ਆਉਣਾ ਵਾ, ਤਾਂ ਸ਼ੋਲਡਰ ਤੋਂ ਵੱਬ ਨਹੀਂ ਲੈ ਕੇ ਜਾਣਾ ਹੈਗਾ, ਸ਼ੋਲਡਰ ਦੇ ਇਕੁਅਲ ਲੈ ਕੇ ਆਉਣਾ ਆ ਤਾਂ ਡਾਊਨ ਲੈ ਕੇ ਆਉਣਾ ਵਾ। 3 ਸੈੱਟ ਲਗਾਉਣੇ ਆ ਅਤੇ 10 ਰੈਪੀਟੇਸ਼ਨ ਲਗਾਉਣੇ ਆ। 8 to 10 ਵੀ ਲਗਾ ਸਕਦੇ ਹਾਂ ਜੇ ਤੁਹਾਡੇ ਤੁਸੀਂ ਜ਼ਿਆਦਾ ਹੈਵੀ ਲਿਫਟ ਕੀਤਾ ਹੈ, ਤਾਂ 8 ਰੈਪੀਟੇਸ਼ਨ ਲਗਾ ਲਓ। ਅਤੇ ਥਰਡ ਐਕਸਰਸਾਈਜ਼ ਲਗਾਈ ਸੀਗੀ ਆਪਾਂ ਕੇਬਲ, ਕੇਬਲ ਦੇ ਨਾਲ ਬਿਲਕੁਲ ਉਹਨੂੰ ਡਾਊਨ ਕਰ ਲੈਣਾ ਵਾ, ਬਿਲਕੁਲ ਇਸ ਤਰ੍ਹਾਂ ਪ੍ਰੈਸ ਕਰਨਾ ਵਾ। ਗ੍ਰਿਪ ਜਿਹੜੀ ਤੁਹਾਡੀ ਆ ਓਵਰ ਹੈਂਡ ਹੋਣੀ ਚਾਹੀਦੀ ਆ, ਠੀਕ ਆ। ਅਤੇ ਉਸ ਤੋਂ ਬਾਅਦ ਸਲੋ ਡਾਊਨ ਜਾਣਾ ਵਾ, ਤੁਹਾਡਾ ਜਿਹੜਾ ਬਿਲਕੁਲ ਪਾਰਟ ਆ ਪ੍ਰਾਇਮਰੀ ਮਸਲ ਜਿਹੜਾ ਤੁਹਾਡਾ ਆ ਡੈੱਲ ਹੋਣਾ ਆ, ਤਾਂ ਸੈਕੰਡਰੀ ਮਸਲ ਜਿਹੜਾ ਤੁਹਾਡਾ ਹੈਗਾ ਆ ਟ੍ਰੈਪਸ ਆਣੇ ਆ ਟ੍ਰਪੀਜ਼ੀਅਸ। ਇਹ ਟੋਪ 3 ਐਕਸਰਸਾਈਜ਼ ਸੀਗੀਆਂ, ਇਹ ਤੁਸੀਂ ਆਪਣੇ ਵਰਕਆਊਟ ਦੇ ਵਿੱਚ ਐਡ ਕਰ ਸਕਦੇ ਆ ਅਤੇ ਫੋਲੋ ਕਰੋ ਇਹਨਾਂ ਐਕਸਰਸਾਈਜ਼ ਨੂੰ, ਤੁਹਾਨੂੰ ਬਹੁਤ ਵਧੀਆ ਇੱਕ ਰਿਜ਼ਲਟ ਮਿਲੂਗਾ। ਅਤੇ ਹੋਰ ਮੇਰੀਆਂ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈੱਲ ਆਈਕਨ ਦਬਾਉਣਾ ਨਾ ਭੁੱਲਿਓ, ਉਹਦੇ ਨਾਲ ਕੀ ਆ ਤੁਹਾਨੂੰ ਪਹਿਲਾਂ ਹੀ ਨੋਟੀਫਿਕੇਸ਼ਨ ਮਿਲ ਜੂਗਾ ਜਦੋਂ ਕੋਈ ਵੀ ਵੀਡੀਓ ਪਾਵਾਂਗੇ। ਅਤੇ ਇੰਸਟਾਗ੍ਰਾਮ, ਫੇਸਬੁੱਕ ਅਤੇ ਸੋਸ਼ਲ ਮੀਡੀਆ 'ਤੇ ਜਿੰਨੇ ਵੀ ਮੇਰੇ ਅਕਾਊਂਟ ਹੈਗੇ ਫਿਟਨੈਸ ਢਿੱਲੋਂ ਦੇ ਨਾਮ 'ਤੇ ਆ, ਉਹਨਾਂ ਨੂੰ ਤੁਸੀਂ ਫੋਲੋ ਕਰ ਲਿਓ। ਅਤੇ ਕੋਈ ਵੀ ਕੁਐਸਚਨ ਹੋਵੇ ਜਾਂ ਕੋਈ ਵੀਡੀਓ ਹੋਵੇ ਇਹੋ ਜਿਹੀ ਜਿਹਤੇ ਹਾਲੇ ਤੱਕ ਕੋਈ ਕਿਸੇ ਨੇ ਵੀ ਫਿਟਨੈਸ ਵਾਲੇ ਨੇ ਨਾ ਬਣਾਈ ਹੋਵੇ ਜਾਂ ਕੋਈ ਹੋਰ ਕਿਸੇ ਵੀ ਤਰ੍ਹਾਂ ਦੀ ਨੌਲੇਜ ਆਈ ਹੋਵੇ ਤੁਹਾਨੂੰ ਫਿਟਨੈਸ ਦੇ ਲੈਵਲ 'ਤੇ, ਤੁਹਾਨੂੰ ਦੇਵਾਂਗੇ ਜ਼ਰੂਰ। ਓਕੇ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।